जोगिंदर सिंह उगराहा कालाचार टोल प्लाजे ते पहुंचे हुए ने, उन्हां नाल हर मसले दे उत्ते गलबात करदे आ। इन्हां कोले मक्खी मच्छर नूं मारन वास्ते कुछ नहीं, बंदे मारन वास्ते बतेरा समां। नवजोत सिद्धू कांग्रेस दे नवें प्रधान बणे आ, उह कहिंदे आ कि मैं तुहाडे तक नंगे पैरीं चल के आउण नूं तैयार आ, पर तुसीं सद नहीं रहे। सुखबीर बादल ने भी पिछले दिन जिहड़ा मैनीफेस्टो जारी कीता आने वाले चोणां दे लई, उह कहिंदे ने कि मैं फलां सब्जियां दे उत्ते MSP देवांगे साडी सरकार आउण ते, ते किसानां वास्ते 10 रुपए डीजल सस्ता कर देणगे। भगवंत मान ने भी भाषण दित्ते आ संसद दे विच, उह कहिंदे आ कि मैं भी किसानां दा रख। एक तां रवनीत बिट्टू वाली घटना ते हरसिमरत नाल जिहड़ी लड़ाई होई आ, उह उहनां दी अपनी कुक्कड़खोह लड़ाई आ, कुर्सी ਉਹ ਕੁਰਸੀ ਪਿੱਛੇ ਲੜਦੇ। ਪ੍ਰਤਾਪ ਬਾਜਵਾ ਨੇ ਵੀ ਰਾਜ ਸਭਾ ਦੇ ਵਿੱਚ ਟੇਬਲ ਦੇ ਉੱਤੇ ਚੜ੍ਹ ਕੇ ਜਿਹੜੀਆਂ ਫਾਈਲਾਂ ਉਹ ਮਾਰੀਆਂ। ਮੂਹਰੇ ਚੋਣਾਂ ਆ ਰਹੀਆਂ ਨੇ, ਵੋਟਾਂ ਨਹੀਂ ਲੈਣੀਆਂ। ਜੋ ਉਹ ਬੋਲ ਰਿਹਾ ਸੀ ਉਹਦੇ ਵਿੱਚੋਂ ਉਹ ਪੁਲਿਸ ਅਫਸਰ ਵਾਲੀ ਤਾਂ ਕੁਆਲਿਟੀ ਨਹੀਂ ਸੀ ਜਿਹੜੀ ਉਹਦੇ 'ਚ ਬੋਲ ਰਿਹਾ ਸੀ। ਦੇਖੋ ਨਾ ਤਾਂ ਅਸੀਂ ਰਾਜਵਾਲ ਦੀ ਸਪੋਰਟ ਕਰੀਏ, ਨਾ ਅਸੀਂ ਕਿਸੇ ਹੋਰ ਦੀ ਸਪੋਰਟ ਕਰੀਏ, ਨਾ ਅਸੀਂ ਚੋਣਾਂ ਲੜਨ ਦੇ ਹੱਕ 'ਚ, ਨਾ ਅਸੀਂ ਲੜਨੀਆਂ ਨੇ, ਨਾ ਪਹਿਲਾਂ ਕਦੇ ਲੜੀਆਂ ਨੇ, ਨਾ ਗਾਹਾਂ ਸਾਡਾ ਲੜਨ ਦਾ ਕੋਈ ਪ੍ਰੋਗਰਾਮ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਧੰਨਵਾਦ ਜੀ, ਧੰਨਵਾਦ। ਸਰ, ਜਿਵੇਂ ਆਜ਼ਾਦੀ ਦਿਵਸ ਅੱਜ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ, ਜਿਹੜੀ ਆਜ਼ਾਦੀ ਦੀ ਗੱਲ ਭਗਤ ਸਿੰਘ ਕਰਦੇ ਸੀ ਜਾਂ ਸ਼ਹੀਦ ਕਰਦੇ ਸੀ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਤੁਹਾਨੂੰ ਕੀ ਲੱਗਦਾ ਉਹ ਆਜ਼ਾਦੀ ਅੱਜ ਲੋਕਾਂ ਨੂੰ ਮਿਲੀ ਹੈ ਜਾਂ ਨਹੀਂ ਮਿਲੀ? ਬਿਲਕੁਲ ਨਹੀਂ ਮਿਲੀ। ਜਿਹੜੇ ਇਹ ਜਸ਼ਨ ਮਨਾ ਰਹੇ ਨੇ, ਆਜ਼ਾਦੀ ਦਾ ਦਿਵਸ ਮਨਾਉਂਦੇ ਨੇ, ਉਹਨਾਂ ਦਾ ਦਿਵਸ ਮਨਾਉਣਾ ਠੀਕ ਹੈ, ਕਿਉਂਕਿ ਜਿਹੜੇ ਆਜ਼ਾਦੀ ਦਾ ਦਿਵਸ ਮਨਾ ਕੇ ਉਹਦੇ ਗੁਣਗਾਨ ਗਾ ਰਹੇ ਨੇ, ਇਹ ਉਹਨਾਂ ਦੀ ਆਜ਼ਾਦੀ ਹੈਗੀ, ਕਿਉਂਕਿ ਉਹ ਨੁਮਾਇੰਦੇ ਨੇ ਕਾਰਪੋਰੇਟਾਂ ਦੇ, ਵੱਡੇ ਸ਼ਰਮਾਏਦਾਰਾਂ ਦੇ ਨੁਮਾਇੰਦੇ ਨੇ, ਉਹ ਸ਼ਰਮਾਏਦਾਰਾਂ ਵਾਸਤੇ ਆਜ਼ਾਦੀ ਹੈਗੀ। ਉਹਨਾਂ ਦੀ ਮੁਨਾਫੇ ਵੱਧ ਗਏ, ਉਹਨਾਂ ਦੀ ਲੁੱਟ ਖਸੁੱਟ ਵੱਧ ਗਈ। ਉਹ ਪਹਿਲਾਂ ਇੱਕ ਕੰਪਨੀ ਸੀ, ਹੁਣ ਕਿੰਨੀਆਂ ਕੰਪਨੀਆਂ ਇੱਥੇ ਆ ਗਈਆਂ। ਇਹ ਜਿਹੜੀ ਹਕੂਮਤ ਆ ਉਹਨਾਂ ਦੀ ਰਾਖੀ ਕਰਦੀ ਹੈ, ਲੋਕਾਂ ਨੂੰ ਤਾਂ ਸਿਰਫ਼ ਗੁੰਮਰਾਹ ਕਰਦੀ ਹੈ। ਭਗਤ ਸਿੰਘ ਨੇ ਵੀ ਕਿਹਾ ਸੀ ਵੀ ਤੁਸੀਂ ਗੁੰਮਰਾਹ ਹੋਵੋਗੇ, ਤੁਹਾਡੇ ਨਾਲ ਧੋਖਾ ਹੋਊਗਾ, ਤੁਹਾਡੇ ਨਾਲ ਠੱਗੀ ਲੱਗੂ, ਇੱਥੇ ਰਾਜ ਸੱਤਾ ਬਦਲੂਗੀ, ਇੱਥੇ ਆਜ਼ਾਦੀ ਜੁੱਦੀ ਨਹੀਂ ਆਉਣੀ, ਕਾਲੇ ਅੰਗਰੇਜ਼ ਸੱਤਾ 'ਤੇ ਕਾਬਜ਼ ਹੋ ਜਾਣਗੇ, ਗੋਰੇ ਚਲੇ ਜਾਣਗੇ। ਉਹੀ ਹੋਇਆ, ਅਤੇ ਇਸ ਕਰਕੇ ਉਹ ਜਾਂਦਾ ਜਾਂਦਾ ਲਿਖ ਵੀ ਗਿਆ ਸੀ ਵੀ ਤੁਹਾਨੂੰ ਤਾਂ ਸੰਘਰਸ਼ ਜਾਰੀ ਰੱਖਣਾ ਪੈਣਾ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈ, ਅੱਜ ਦਾ ਲੋਕਾਂ ਨੂੰ ਇਹ ਦੱਸਣਾ ਹੀ ਹੈ ਵੀ ਭਰਾਵੋ ਭੁਲੇਖੇ 'ਚ ਨਾ ਆ ਜਾਓ, ਆਜ਼ਾਦੀ ਆਪਣੀ ਜਿਹੜੀ ਆਜ਼ਾਦੀ ਦੇ ਜਸ਼ਨ ਗਾਉਣ ਨੇ, ਆਪਣੀ ਕੋਈ ਆਜ਼ਾਦੀ ਨਹੀਂ, ਆਪਣਾ ਕਿੱਤਾ ਗੁਲਾਮ ਹੈ, ਆਪਾਂ ਗੁਲਾਮ ਹਾਂ, ਆਪਣੇ ਸਿਰ ਗਲ ਗਲ ਕਰਜ਼ਾ, ਖੁਦਕੁਸ਼ੀਆਂ ਹੋ ਰਹੀਆਂ ਨੇ, ਇੱਥੇ ਕਾਣੀ ਵੰਡ ਹੈ, ਇੱਥੇ ਬਰਾਬਰਤਾ ਵਾਲਾ ਰਾਜ ਨਹੀਂ ਹੈ। ਇਹ ਜੇ ਉਹ ਭਗਤ ਸਿੰਘ ਦਾ ਰਾਜ ਲਿਆਉਣਾ ਤਾਂ ਸੰਘਰਸ਼ ਕਰਨਾ ਪਊਗਾ, ਇਹ ਸੁਨੇਹਾ ਦੇਣ ਦੀ ਖਾਤਰ ਅਸੀਂ ਅੱਜ ਪ੍ਰੋਗਰਾਮ ਰੱਖਿਆ। ਸੋਸ਼ਲ ਮੀਡੀਆ ਦੇ ਉੱਤੇ ਜੇ ਪੰਜਾਬ ਦੀ ਗੱਲ ਕਰੀਏ ਤਾਂ ਇੱਕ ਇਸ ਤਰ੍ਹਾਂ ਦੀ ਲਹਿਰ ਚੱਲ ਰਹੀ ਆ ਅੱਜ ਦੇ ਦਿਨ, ਖਾਸ ਕਰਕੇ ਆਜ਼ਾਦੀ ਦਿਵਸ ਨੂੰ ਲੈ ਕੇ, ਕਿ ਆਜ਼ਾਦੀ ਸਾਨੂੰ ਨਹੀਂ ਮਿਲੀ, ਸਾਡਾ ਜਿਹੜਾ ਬਟਵਾਰਾ ਹੋਇਆ ਸੀ ਬਹੁਤ ਦੁੱਖਾਂ ਦੇ ਵਿੱਚੋਂ ਸਾਨੂੰ ਪੰਜਾਬੀਆਂ ਨੂੰ ਲੰਘਣਾ ਪਿਆ ਸੀ, ਭਾਵੇਂ ਪਾਕਿਸਤਾਨ ਦੇ ਵਿੱਚ ਹੋਵੇ ਜਾਂ ਇੱਧਰਲੇ ਪੰਜਾਬ 'ਚ ਹੋਵੇ। ਉਹ ਕਹਿੰਦੇ ਨੇ ਕਿ ਆਜ਼ਾਦੀ ਦਿਵਸ ਸਾਡੇ ਲਈ ਬਰਬਾਦੀ ਦਿਵਸ ਹੈ, ਤੁਸੀਂ ਇਹਨੂੰ ਬਰਬਾਦੀ ਦਿਵਸ ਹੀ ਮੰਨਦੇ ਹੋ? ਤੁਸੀਂ ਛੋਟੀ ਉਮਰ ਹੈ ਤੁਹਾਡੀ, ਜਿਹੜੇ ਸਾਡੇ ਪਹਿਲੇ ਬਜ਼ੁਰਗ ਨੇ ਜਾਂ ਮੇਰੀ ਉਮਰ ਤੋਂ ਹੁਣ ਤੋਂ ਵੱਡੇ ਨੇ ਜਿਹੜੇ ਮੇਰੇ, ਉਹ ਜਦੋਂ ਇਹਨੂੰ ਪੁੱਛੀਦਾ ਵੀ ਤੁਹਾਡਾ ਜਿਹੜਾ ਵੱਡਾ ਲੜਕਾ ਜੀ ਉਹਦੀ ਉਮਰ ਕਿੰਨੀ ਹੋ ਗਈ, ਉਹ ਕਹਿੰਦਾ ਵੀ ਸਾਨੂੰ ਸੁਣਦਾ ਤਾਂ ਨਹੀਂ ਮੈਨੂੰ ਪਤਾ, ਉਹ ਹੱਲਿਆਂ ਵਾਲੇ ਸਾਲ ਤੋਂ 2 ਸਾਲ ਬਾਅਦ ਜੰਮਿਆ, ਉਹ ਯਾਨੀ ਉਹ 1947 ਨੂੰ ਉਹ ਹੱਲਿਆਂ ਵਾਲਾ ਸਾਲ ਵਰਤਿਆ, ਕਿਉਂਕਿ 10 ਲੱਖ ਲੋਕਾਂ ਦਾ ਕਤਲੇਆਮ ਹੋਇਆ, ਪੰਜਾਬ ਦਾ ਬਟਵਾਰਾ ਹੋਇਆ, ਲੱਖਾਂ ਲੋਕਾਂ ਦੀ ਬੇਇੱਜ਼ਤੀ ਹੋਈ ਹੈ, ਲੱਖਾਂ ਧੀਆਂ ਭੈਣਾਂ ਨਾਲ ਬਲਾਤਕਾਰ ਹੋਇਆ, ਬਹੁਤ ਘਰ ਉਜੜੇ ਨੇ ਜਾਨੀ ਅਜੇ ਤੱਕ ਨਹੀਂ ਉਹ ਭੁੱਲੇ ਹੋ। ਜੇ ਕਿਸੇ ਤੋਂ ਉਹਨਾਂ ਦੀ ਕਹਾਣੀ ਪੁੱਛਣ ਸਾਨੂੰ 1947 ਦੇ ਉਸ ਬੰਡਵਾਰੇ ਦੇ ਦਿਖਾਂਤ ਦੀ ਜਿਹਨੂੰ ਇਹ ਆਜ਼ਾਦੀ ਦਿਵਸ ਮਨਾਉਂਦੇ ਨੇ, ਤਾਂ ਰੋ ਪੈਂਦੇ ਨੇ ਜਿਹੜੇ 90-90 ਸਾਲ ਦੇ ਬਜ਼ੁਰਗ ਨੇ। ਇਸ ਕਰਕੇ ਸਾਡੇ ਵਾਸਤੇ ਉਹ ਇਹ ਸੋਗ ਦਾ ਦਿਨ ਹੈ, ਦਿਖਾਂਤ ਦਾ ਦਿਨ ਹੈ, ਬਟਵਾਰਾ ਹੋਇਆ, ਜਿਹੜੀ ਆਜ਼ਾਦੀ ਦੀ ਗੱਲ ਕਰਦੇ ਨੇ, ਸਾਡੀ ਆਜ਼ਾਦੀ ਵੀ ਨਹੀਂ ਮਿਲੀ ਅਤੇ ਅਸੀਂ ਉੱਜੜ ਵੀ ਗਏ, ਸਾਡੇ ਨਾਲ ਉਹ ਦਿਖਾਂਤ ਵੀ ਵਾਪਰ ਗਿਆ, ਇਸ ਕਰਕੇ ਸਾਡਾ ਇਹ ਰੋਸ ਦਿਵਸ ਹੀ ਹੈ। ਆਜ਼ਾਦੀ ਦਿਵਸ ਚਲੋ ਮਨਾਇਆ ਜਾ ਰਿਹਾ ਅੱਜ, ਜੇ ਤੁਹਾਡੀ ਗੱਲ ਕੀਤੀ ਜਾਵੇ ਕਿਸਾਨ ਅੰਦੋਲਨ ਦੀ ਗੱਲ ਕੀਤੀ ਜਾਵੇ, ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਕਿ ਅਜੇ ਵੀ ਅਸੀਂ ਗੁਲਾਮ ਹਾਂ, ਜੇ ਗੱਲ ਕੀਤੀ ਜਾਵੇ ਸਰਕਾਰਾਂ ਦੀ, ਉਹ ਕਹਿੰਦੀਆਂ ਕਿ ਅਸੀਂ ਆਜ਼ਾਦੀ ਦਿਵਸ ਤੋਂ ਬਾਅਦ ਬਹੁਤ ਤਰੱਕੀ ਕੀਤੀ ਆ, ਕਿਉਂਕਿ ਆਜ਼ਾਦੀ ਮਿਲਣ ਤੋਂ ਬਾਅਦ ਬਹੁਤ ਵੱਡੇ ਸੁਧਾਰ ਕੀਤੇ ਆ, ਹਰੀ ਕ੍ਰਾਂਤੀ ਆਈ ਆ, ਕਿਸਾਨਾਂ ਨੂੰ ਜਿਹੜਾ ਆਮਦਨ ਦੁੱਗਣੀ ਕਰਨ ਦੀਆਂ ਗੱਲਾਂ ਸਰਕਾਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ, ਪ੍ਰਧਾਨ ਮੰਤਰੀ ਦੇ ਵੱਲੋਂ ਵੱਡੇ ਵੱਡੇ ਭਾਸ਼ਣ ਅੱਜ ਵੀ ਦਿੱਤੇ ਗਏ ਨੇ, ਸਾਰਾ ਕੁਝ ਕਿਵੇਂ ਦੇਖਦੇ ਹੋ ਅਤੇ ਕਿਸਾਨ ਅੰਦੋਲਨ ਨੂੰ ਕਿਵੇਂ ਦੇਖਦੇ ਹੋ? ਮੰਨ ਗਏ ਅਸੀਂ ਵੀ ਠੀਕ ਹੈ, ਇਹ ਆਜ਼ਾਦੀ ਤੋਂ ਬਾਅਦ ਤਰੱਕੀ ਕੀਤੀ ਹੈ, ਤਰੱਕੀ ਕੀ ਹੈ, ਤਰੱਕੀ ਕਿਹੜੀ ਗੱਲ ਨੇ ਕੀਤੀ ਹੈ, ਤਰੱਕੀ ਕਿੰਨਾ ਨੇ ਕੀਤੀ ਹੈ? ਅਸੀਂ ਕਿਸਾਨਾਂ ਨੇ ਤਾਂ ਆਪਦਾ ਫਰਜ਼ ਨਿਭਾਇਆ, 1947 ਦੇ ਵਿੱਚ ਸਾਡੇ 35 ਕਰੋੜ ਦੀ ਆਬਾਦੀ ਸੀ, ਅਨਾਜ ਪੈਦਾ ਹੁੰਦਾ ਸੀ 57.5 ਮਿਲੀਅਨ ਟਨ, ਅਤੇ ਹੁਣ ਆਬਾਦੀ ਹੋ ਗਈ 138 ਕਰੋੜ, ਹੁਣ ਅਨਾਜ ਪੈਦਾ ਹੁੰਦਾ 307 ਮਿਲੀਅਨ ਟਨ, ਯਾਨੀ ਅਸੀਂ ਅਨਾਜ ਵਧਾ ਤਾ, ਜਿੰਨੀ ਲੋੜ ਸੀ ਦੇਸ਼ ਦੀ ਪੂਰੀ ਕਰਤੀ ਕਿਸਾਨਾਂ ਨੇ ਤਾਂ, ਪਰ ਕਿਸਾਨਾਂ ਦੇ ਸਿਰ ਕਰਜ਼ਾ ਕਿੰਨਾ ਹੈ? 12 ਲੱਖ ਕਰੋੜ ਰੁਪਈਆ ਹਿੰਦੁਸਤਾਨ ਦੇ ਕਿਸਾਨਾਂ ਸਿਰ ਕਰਜ਼ਾ, 12 ਲੱਖ ਕਰੋੜ ਰੁਪਈਆ ਕਰਜ਼ਾ। ਕਿਸਾਨ ਖੁਦਕੁਸ਼ੀਆਂ ਕਰੀ ਜਾਂਦੇ ਨੇ, ਕਿਸਾਨ ਲੁੱਟੇ ਜਾਂਦੇ ਨੇ, ਕਿਸਾਨਾਂ ਦੀਆਂ ਜ਼ਮੀਨਾਂ ਖੁੱਸੀ ਜਾਂਦੀਆਂ ਨੇ। ਵੈਸੇ ਤਾਂ ਜਿਹੜੀਆਂ ਇਹ ਨਵੀਆਂ ਨੀਤੀਆਂ ਲਿਆ ਰਹੇ ਨੇ, ਜਿਵੇਂ ਨਾਅਰੇ ਮਾਰਦੇ ਨੇ
ਕਿ ਇੱਥੇ ਦੇਸ਼ ਖੁਸ਼ਹਾਲ ਹੋ ਗਿਆ। ਖੁਸ਼ਹਾਲ ਦੇਸ਼ ਨਹੀਂ ਹੋਇਆ, ਦੇਸ਼ ਦੇ ਉੱਤੇ ਜਿਨ੍ਹਾਂ ਦਾ ਕਬਜ਼ਾ ਉਹ ਖੁਸ਼ਹਾਲ ਹੋ ਗਏ, ਵੱਡੇ ਵੱਡੇ ਸਰਮਾਏਦਾਰ ਖੁਸ਼ਹਾਲ ਹੋ ਗਏ, ਉਹਨਾਂ ਦੇ ਮੁਨਾਫੇ ਵੱਧ ਗਏ, ਉਹਨਾਂ ਦੀਆਂ ਜਾਇਦਾਦਾਂ ਗਿਣੀਆਂ ਨਹੀਂ ਜਾਂਦੀਆਂ। ਇਹ ਵੱਡੇ ਵੱਡੇ ਪੋਲੀਟੀਕਲ ਲੋਕਾਂ ਦੇ ਮੁਨਾਫੇ ਵੱਧ ਗਏ, ਖਜ਼ਾਨਾ ਸਰਕਾਰੀ ਖਜ਼ਾਨਾ ਖਾਲੀ ਹੈ, ਇੱਥੇ ਕਿਰਤੀ ਲੋਕਾਂ ਦੇ ਸਿਰ ਕਰਜ਼ਾ ਹੈ, ਖਜ਼ਾਨਿਆਂ ਦੇ ਵਿੱਚ ਕੁਛ ਨਹੀਂ, ਨਾ ਹਿੰਦੁਸਤਾਨ ਦੇ ਖਜ਼ਾਨੇ 'ਚ ਕੁਛ ਹੈ, ਨਾ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਕੁਛ ਹੈ। ਇਹਨਾਂ ਦੀ ਲੁੱਟ ਵੱਧ ਗਈ, ਲੁਟੇਰੇ ਵੱਧ ਗਏ, ਲੁਟੇਰਿਆਂ ਦੀ ਗਿਣਤੀ ਵੱਧ ਗਈ, ਉਹਨਾਂ ਨੇ ਤਰੱਕੀ ਕੀਤੀ ਹੈ। ਇਹਨਾਂ ਕੋਲ ਇਹ ਮੱਖੀ ਮੱਛਰ ਨੂੰ ਮਾਰਨ ਵਾਸਤੇ ਕੁਛ ਨਹੀਂ, ਬੰਦੇ ਮਾਰਨ ਵਾਸਤੇ ਬਥੇਰਾ ਸਮਾਨ। ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਜਿਸ ਤਰ੍ਹਾਂ ਅੰਦੋਲਨ ਚੱਲਿਆ, ਹੁਣ ਦਿੱਲੀ ਦੇ ਵਿੱਚ ਚੱਲ ਰਿਹਾ, ਕੇਂਦਰ ਸਰਕਾਰ ਦੇ ਖਿਲਾਫ਼ ਤੁਸੀਂ ਪਿਛਲੇ ਦਿਨ ਜਿਹੜੀ ਪਾਰਲੀਮੈਂਟ ਦੇ ਬਰਾਬਰ ਸੈਸ਼ਨ ਵੀ ਲਾਇਆ, ਉੱਥੇ ਬਹੁਤ ਸਾਰੀਆਂ ਪਾਰਟੀਆਂ ਦੇ ਜਿਹੜੇ MP ਨੇ ਉਹ ਵੀ ਪਹੁੰਚੇ, ਰਾਹੁਲ ਗਾਂਧੀ ਵੀ ਪਹੁੰਚੇ, ਬਾਕੀ ਪਾਰਟੀਆਂ ਦੇ MP ਵੀ ਪਹੁੰਚੇ, ਇਹਦੇ ਨਾਲ ਕੋਈ ਅਸਰ ਸਰਕਾਰ 'ਤੇ ਹੁੰਦਾ ਦਿਖਾਈ ਦੇ ਰਿਹਾ ਤੁਹਾਨੂੰ? ਦੇਖੋ, ਸਰਕਾਰ 'ਤੇ ਕੀ ਅਸਰ ਹੁੰਦਾ? ਸਰਕਾਰ ਨਾਲ ਤਾਂ ਸਾਡੀ ਟੱਕਰ ਹੈ, ਸਰਕਾਰ 'ਤੇ ਕਾਹਦਾ ਅਸਰ ਹੋਊਗਾ? ਅਸੀਂ ਤਾਂ ਅਸਰ ਦੁਨੀਆਂ ਦੇ ਲੋਕਾਂ ਨੂੰ ਦੱਸਣਾ, ਸਾਡੇ ਲੋਕਾਂ ਨੂੰ ਦੱਸਣਾ ਹੈ। ਅੱਜ ਤਾਂ ਸਾਡੇ ਲੋਕਾਂ ਨੂੰ ਦੱਸਿਆ ਵੀ ਭਾਈ ਆਹ ਜਿਹੜੀ ਲੱਗੀ ਹੋਈ ਹੈ ਸੰਸਦ, ਇਹ ਲੋਕਾਂ ਦੀ ਹੈ। ਜਿਹੜੀ ਪਾਰਲੀਮੈਂਟ ਦੇ ਵਿੱਚ ਸੰਸਦ ਬੈਠੀ ਉਹ ਲੋਕਾਂ ਦੀ ਹੈ, ਉਹ ਲੋਕਾਂ ਖਾਤਰ ਕੰਮ ਕਰਦੀ ਹੈ, ਆਹ ਜਿਹੜੇ ਬੈਠੇ ਲੋਕ ਨੇ ਇਹ ਲੋਕਾਂ ਖਾਤਰ ਕੰਮ ਕਰਦੇ। ਅੱਜ ਤਾਂ ਲੋਕਾਂ ਨੂੰ ਦਿਖਾਇਆ, ਅੱਜ ਤਾਂ ਲੋਕਾਂ ਨੂੰ ਇਹ ਦਿਖਾਇਆ, ਜਿਹੜੇ ਕਹਿ ਰਹੇ ਸੀ ਵੀ 26 ਜਨਵਰੀ ਨੂੰ ਝੰਡਾ ਚੜ੍ਹਾ ਕੇ ਇਹਨਾਂ ਨੇ ਲਾਲ ਕਿਲ੍ਹਾ, ਪਤਾ ਨਹੀਂ ਲਾਲ ਕਿਲ੍ਹਾ ਢਾਹੁਣ ਜਾਏ ਨੇ, ਪਤਾ ਨਹੀਂ ਕਿਹੜੇ ਅੱਤਵਾਦੀ ਨੇ ਕਿੱਧਰੋਂ ਕੀ ਆਏ ਨੇ, ਜਿਹੜੇ ਖਾਲਿਸਤਾਨੀ ਕਹਿੰਦੇ ਸੀ ਸਾਨੂੰ, ਨਕਸਲਵਾਦੀ ਕਹਿੰਦੇ ਸੀ, ਮਾਓਵਾਦੀ ਕਹਿੰਦੇ ਸੀ, ਪਾਕਿਸਤਾਨ ਦੇ ਛੱਡੇ ਕਹਿੰਦੇ ਸੀ, ਅੱਜ ਤਾਂ ਉਹਨਾਂ ਨੂੰ ਦਿਖਾਇਆ ਵੀ 13 ਦਿਨ ਅਸੀਂ ਦਿੱਲੀ ਦੇ ਵਿੱਚ ਸੰਸਦ ਲਾਈ ਹੈ, ਪਤਾ ਨਹੀਂ ਕਿਸੇ ਨੇ ਤੋੜਿਆ, 200 ਬੰਦਾ ਕਿਹਾ ਸੀ 200 ਜਾਂਦਾ ਰਿਹਾ। ਅਸੀਂ ਤਾਂ ਲੋਕਾਂ ਦੇ ਵਿੱਚ ਚਰਚਾ ਲਿਜਾਣ ਦੀ ਖਾਤਰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਰਚਾ ਲਿਜਾਣ ਦੀ ਖਾਤਰ, ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਦੀ ਖਾਤਰ ਅਸੀਂ ਉਹ ਸਾਰਾ ਪ੍ਰੋਗਰਾਮ ਕੀਤਾ ਅਤੇ ਕਾਮਯਾਬ ਰਿਹਾ। ਪਾਰਲੀਮੈਂਟ ਨਾਲ ਜੁੜੀਆਂ 2 ਘਟਨਾਵਾਂ ਪਿਛਲੇ ਦਿਨ ਜਿਹੜੀਆਂ ਆਈਆਂ ਸੀ, ਇੱਕ ਤਾਂ ਰਵਨੀਤ ਬਿੱਟੂ ਵਾਲੀ ਘਟਨਾ ਅਤੇ ਹਰਸਿਮਰਤ ਨਾਲ ਜਿਹੜੀ ਲੜਾਈ ਹੋਈ ਆ, ਉਹ ਲੜਾਈ ਦੇ ਨਾਲ ਤੁਹਾਡੇ ਕਿਸਾਨ ਅੰਦੋਲਨ ਨੂੰ ਉਹਨਾਂ ਦਾ ਕਹਿਣਾ ਕਿ ਅਸੀਂ ਕੇਂਦਰ ਸਰਕਾਰ ਤੱਕ ਪਹੁੰਚਾਇਆ, ਇਹਦੇ ਨਾਲ ਕੋਈ ਫਰਕ ਪਊ? ਉਹ ਉਹਨਾਂ ਦੀ ਆਪਣੀ ਕੁੱਕੜ ਖੋਹ ਲੜਾਈ ਹੈ, ਕੁਰਸੀ, ਉਹ ਕੁਰਸੀ ਪਿੱਛੇ ਲੜਦੇ ਨੇ। ਜੇ ਜਿਹੜੇ ਪਾਰਲੀਮੈਂਟ ਦੇ ਵਿੱਚ ਜਾਂਦੇ ਨੇ ਉਹਨਾਂ ਦੀ ਲੜਾਈ ਜਦੋਂ ਕਿਸਾਨਾਂ ਨਾਲ ਗੱਲ ਕਰਦੇ ਨੇ, ਉਹਨਾਂ ਦਾ ਨਿਸ਼ਾਨਾ ਇਹ ਹੁੰਦਾ ਵੀ ਮੈਂ ਤੁਹਾਡੀ ਗੱਲ ਕੀਤੀ, ਮੈਨੂੰ ਵੋਟਾਂ ਦਿਓ, ਉਹਦਾ ਇੱਕ ਗੱਲ ਕਰਕੇ ਬਜਾਨਾ ਮੰਗਣਾ ਉਹਨਾਂ ਨੇ। ਉਹਨਾਂ ਨੇ ਲੋਕਾਂ ਜਦੋਂ ਆਉਣਾ ਇਹ ਗੱਲਾਂ ਗਾਉਣੀਆਂ ਨੇ ਵੀ ਅਸੀਂ ਉੱਥੇ ਐਂ ਲੜੇ, ਹਰ ਸਮਤ ਨੂੰ ਮੈਂ ਕਿਹਾ, ਫਲਾਣੇ ਨੂੰ ਮੈਂ ਕਿਹਾ, ਪਰ ਜਦੋਂ ਕੁਰਸੀ ਤੋਂ ਬਾਹਰ ਹੁੰਦੇ ਨੇ ਉਦੋਂ ਗੱਲਾਂ ਕਰਦੇ ਨੇ, ਜਦੋਂ ਕੁਰਸੀ 'ਤੇ ਜਾ ਕੇ ਆਉਂਦੇ ਨੇ। ਤੁਸੀਂ ਮੋਦੀ ਦਾ 2014 ਦੀਆਂ ਚੋਣਾਂ ਦੇ ਵਿੱਚ ਬਿਆਨ ਪੜ੍ਹਿਓ, ਮੋਦੀ ਦੀ ਵੀਡੀਓ ਬਣੀ ਹੋਈ ਹੈ ਕਿ BJP ਦੀ ਸਰਕਾਰ ਆਉਂਦਿਆਂ ਸਾਰ ਪਹਿਲੀ ਹੀ ਮੀਟਿੰਗ ਮੈਂ ਪਹਿਲਾ ਹੀ ਫੈਸਲਾ ਇਹ ਹੋਊਗਾ ਕਿ ਕਿਸਾਨਾਂ ਦਾ ਸਾਰਾ ਕਰਜ਼ਾ ਖਤਮ ਕਰਤਾ ਖਤਮ। ਇਸ ਕਰਕੇ ਇਹ ਨਾਟਕ ਕਰਦੇ ਨੇ, ਡਰਾਮੇ ਕਰਦੇ ਨੇ, ਲੋਕਾਂ ਨੂੰ ਗਮਰਾਹ ਕਰਕੇ ਤਾਜ ਹਾਸਲ ਕਰਦੇ ਨੇ, ਕਿਸਾਨਾਂ ਮਜ਼ਦੂਰਾਂ ਦੀ ਗੱਲ ਹੀ ਸਿਰ ਪੇਸ਼ ਕਰਕੇ ਕਰਦੇ ਨੇ ਵੀ ਅਸੀਂ ਨੇ ਇਹਨਾਂ ਤੋਂ ਸਤਾ ਲੈਣੀ ਹੈ ਬਸ। ਦੂਜੀ ਗੱਲ, ਪ੍ਰਤਾਪ ਬਾਜਵਾ ਨੇ ਵੀ ਰਾਜ ਸਭਾ ਦੇ ਵਿੱਚ ਟੇਬਲ ਦੇ ਉੱਤੇ ਚੜ੍ਹ ਕੇ ਜਿਹੜੀਆਂ ਫਾਈਲਾਂ ਉਹ ਮਾਰੀਆਂ ਵੈਂਕਈਆ ਨਾਇਡੂ ਵੱਲ, ਉਹ ਕਿਵੇਂ ਦੇਖਦੇ? ਲੋਕਾਂ 'ਚ ਨਹੀਂ ਜਾਣਾ, ਮੂਹਰੇ ਚੋਣਾਂ ਆ ਰਹੀਆਂ ਨੇ, ਵੋਟਾਂ ਨਹੀਂ ਲੈਣੀਆਂ, ਆਪਣੀ ਸ਼ਾਖ ਨਹੀਂ ਬਣਾਉਣੀ, ਆਪਣੀ ਪੋਲੀਟੀਕਲ ਸ਼ਾਖ ਦੀ ਖਾਤਰ ਕੋਈ ਕੁਛ ਵੀ ਕਰ ਸਕਦਾ। ਚੰਗੀ ਗੱਲ ਹੈ ਜੇ ਉਹਨੇ ਕੀਤਾ, ਇਹਦਾ ਪੋਜ਼ਿਟਿਵ ਹੀ ਹੈ, ਜੇ ਉਹਨੇ ਵਿਰੋਧ ਕੀਤਾ ਹੈ ਕੀਤਾ ਹੀ ਹੈ, ਭਾਵੇਂ ਕਿਸੇ ਗੱਲ ਨੇ ਕੀਤਾ, ਚਲੋ ਵਿਰੋਧ ਕੀਤਾ, ਜੇ ਕੋਈ ਵਿਰੋਧ ਕਰਦਾ, ਅੱਜ ਤਾਂ ਕਹਿੰਦੇ ਜਿਹੜੇ ਵਿਰੋਧ ਕਰਦੇ ਨੇ ਲੋਕ ਵੀ ਕਹਿਣਗੇ ਚੰਗਾ, ਅਸੀਂ ਵੀ ਕਹਿੰਦੇ ਚੰਗਾ ਕੀਤਾ, ਪਰ ਮਨੋਰਥ ਨਹੀਂ ਹੈ ਆਪਦਾ ਲੋਕਾਂ ਦੇ ਭਲੇ ਕਰਨ ਦਾ, ਜਦੋਂ ਆਪ ਸੱਤਾ 'ਚ ਆਉਂਦੇ ਨੇ ਉਹੀ ਗੱਲ ਜਿਹੜੀ ਮੈਂ ਪਹਿਲਾਂ ਕਹੀ ਹੈ। ਡਰਾਮੇ ਕਰਦੇ ਤੁਹਾਡੇ ਸਾਹਮਣੇ? ਦੇਖੋ, ਮੈਂ ਤਾਂ ਡਰਾਮੇ ਕਹੂੰਗਾ ਜਦੋਂ ਹੁਣ ਤੱਕ ਕਾਂਗਰਸ ਨੇ 1991 ਦੇ ਵਿੱਚ ਨਵੀਆਂ ਨੀਤੀਆਂ ਕਾਂਗਰਸ ਨੇ ਲਿਆਂਦੀਆਂ ਨੇ, ਨਰਸਿਮਾ ਰਾਓ ਨੇ ਸਾਈਨ ਕੀਤੇ ਨੇ, ਅਤੇ ਉਹਦਾ ਇਹ ਪਾਰਟ ਨੇ, ਅਸੀਂ ਕਿਵੇਂ ਬਾਹਰ ਜਾਣਦੇ, ਕਿਵੇਂ ਸਮਝਾਂਗੇ ਵੀ ਇਹ ਕੁਛ ਬਦਲ ਦੇਣਗੇ, ਨਵਾਂ ਕਰ ਦੇਣਗੇ? ਨਹੀਂ। ਨਵਜੋਤ ਸਿੱਧੂ ਕਾਂਗਰਸ ਦੇ ਨਵੇਂ ਪ੍ਰਧਾਨ ਬਣਿਆ, ਉਹ ਕਹਿੰਦੇ ਆ ਕਿ ਮੈਂ ਤੁਹਾਡੇ ਤੱਕ ਨੰਗੇ ਪੈਰੀਂ ਚੱਲ ਕੇ ਆਉਣ ਨੂੰ ਤਿਆਰ ਹਾਂ, ਪਰ ਤੁਸੀਂ ਸੱਦ ਨਹੀਂ ਰਹੇ। ਅਣਜਾਣ ਹੈ, ਥੋੜ੍ਹੇ ਦਿਨ ਅਸੀਂ ਖੇਡਣੇ ਖੰਡਿਆਲੂਗਾ ਜੇ ਸੰਭਲ ਕੇ ਨਾ ਚੱਲਿਆ, ਇਹ ਕਦੇ ਕੁਛ ਬੋਲਦਾ ਕਦੇ ਕੁਛ ਬੋਲਦਾ, ਸੰਭਲ ਕੇ ਚੱਲਣ ਦੀ ਲੋੜ ਹੈ। ਸੁਖਬੀਰ ਬਾਦਲ ਨੇ ਵੀ ਪਿਛਲੇ ਦਿਨ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਆਉਣ ਵਾਲੇ ਚੋਣਾਂ ਦੇ ਲਈ, ਉਹ ਕਹਿੰਦੇ ਨੇ ਕਿ ਮੈਂ ਫਲਾਂ ਸਬਜ਼ੀਆਂ ਦੇ ਉੱਤੇ MSP ਦੇਵਾਂਗੇ ਸਾਡੀ ਸਰਕਾਰ ਆਉਣ 'ਤੇ, ਅਤੇ ਕਿਸਾਨਾਂ ਵਾਸਤੇ 10 ਰੁਪਏ ਡੀਜ਼ਲ ਸਸਤਾ ਕਰ ਦਿਆਂਗੇ। ਮੋਦੀ ਤੇ ਇਹਦਾ 19 ਦਾ ਹੀ ਫਰਕ ਹੈ ਗੱਪਾਂ 'ਚ, ਦੋਨੇ ਬਰਾਬਰ ਤੋਲਦੇ ਆ, ਉਹ ਉਹਦੇ ਨਾਲ ਵੱਧ ਕੇ ਮਾਰਦਾ, ਉਹਦੇ ਨਾਲ ਵੱਧ ਕੇ ਮਾਰਦਾ, ਇੱਕੋ ਜਿਹੇ ਗੱਪੀ ਹੈ। ਭਗਵੰਤ ਮਾਨ ਨੇ ਵੀ ਭਾਸ਼ਣ ਦਿੱਤੇ ਆ ਸੰਸਦ ਦੇ ਵਿੱਚ, ਉਹ ਕਹਿੰਦੇ ਆ ਕਿ ਮੈਂ ਵੀ ਕਿਸਾਨਾਂ ਦਾ ਰੱਖ ਹਾਂ। ਦੇਖ, ਉਹਦਾ ਤਾਂ ਜੀ ਕਿਸੇ ਨੂੰ ਪਤਾ ਨਹੀਂ, ਕਿਉਂਕਿ ਅਜੇ ਤੱਕ ਉਹਨੂੰ ਪਾਵਰ ਨਹੀਂ ਮਿਲੀ, ਬਿਨਾਂ ਪਾਵਰ ਤੋਂ ਤਾਂ ਗੱਲਾਂ ਸਾਰੇ ਕਰਦੇ ਨੇ, ਜਿਹਦੇ ਪਾਵਰ 'ਚ ਆ ਗਏ ਉਹਦੇ ਦੇਖ ਲਾਂਗੇ ਭਗਵੰਤ ਮਾਨ ਨੂੰ ਵੀ ਕੀ ਕਰਦਾ। ਪਿਛਲੇ ਦਿਨੀ ਇੱਕ ਬਨੂੜ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਕਿਸਾਨਾਂ ਦੇ ਨਾਲ, ਜਿਹੜਾ ਪੁਲਿਸ ਅਫਸਰ ਦੇ ਨਾਲ ਜਿਹੜੀ ਲੜਾਈ ਝਗੜਾ ਜਿਹਾ ਹੋਇਆ, ਉਹਦੇ ਵਿੱਚ ਪੁਲਿਸ ਅਫਸਰ ਉਹ ਕਿਸਾਨਾਂ ਨੂੰ ਕਹਿ ਰਿਹਾ ਕਿ ਤੁਸੀਂ ਸੜਕ ਟੱਪ ਕੇ ਦਿਖਾਓ, ਮੈਂ ਤੁਹਾਡੀ ਜਾਨ ਕੱਢ ਦੂੰਗਾ, ਤੁਹਾਡੀ ਜੀਵ ਕਢਾ ਦੂੰਗਾ। ਭੁੱਲ ਜਾਂਦੇ ਨੇ ਨਾ ਵਰਦੀ ਪਾ ਕੇ, ਮੁੰਡੇ ਤਾਂ ਇਹ ਸਾਡੀ ਨੇ, ਵਰਦੀ ਪਾ ਕੇ ਈਗੋ ਆ ਜਾਂਦੀ ਹੈ, ਹੰਕਾਰ ਆ ਜਾਂਦਾ, ਵਫਾਦਾਰੀ ਦਿਖਾਉਂਦੇ ਨੇ। ਸ਼ਬਦਾਵਲੀ ਬਹੁਤ ਮਾੜੀ ਹੈ, ਮੈਂ ਸੁਣੀ ਹੈ, ਠੀਕ ਨਹੀਂ ਸੀ ਜੋ ਉਹ ਬੋਲ ਰਿਹਾ ਸੀ, ਉਹਦੇ
ਪਰ ਜਿਹੜਾ ਉਹਦਾ ਬੋਲਣ ਦਾ ਤਰੀਕਾ ਕਰ ਸੀ ਉਹ ਠੀਕ ਨਹੀਂ ਸੀ, ਉਹ ਇਤਰਾਜ਼ ਵਾਲਾ ਸੀ, ਉਹਨੂੰ ਸੰਭਲਣਾ ਚਾਹੀਦਾ। ਆਖਰੀ ਸਵਾਲ ਹੈ, ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨ ਅੰਦੋਲਨ ਕਿਵੇਂ ਦੀ ਰਣਨੀਤੀ ਤਿਆਰ ਕਰੂਗਾ, ਕਿਉਂਕਿ 15 ਅਗਸਤ ਤੱਕ ਤੁਹਾਡੇ ਪ੍ਰੋਗਰਾਮ ਸੀ ਜਿਹੜੇ ਚੱਲ ਰਹੇ ਨੇ, ਇਸ ਤੋਂ ਬਾਅਦ ਸਰਕਾਰ ਦੇ ਉੱਤੇ ਦਬਾਅ ਕਿਵੇਂ ਬਣਾਇਆ ਜਾਊ, ਵਧਾਇਆ ਜਾਊਗਾ? ਜਿਹੜਾ ਅੱਜ ਅਸੀਂ ਕਰ ਰਹੇ ਹਾਂ ਸਰਕਾਰ 'ਤੇ ਦਬਾਅ ਨਹੀਂ, ਨਹੀਂ ਗੱਲ ਨਹੀਂ ਨਾ ਸੁਣ ਰਹੀ, ਸਰਕਾਰ ਡੈਡਲੌਕ ਉਵੇਂ ਦਾ ਉਵੇਂ ਬਣੇ ਸਰਕਾਰ। ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸਰਕਾਰ ਨਹੀਂ ਸੁਣਦੀ ਬਾਈ? ਇੱਥੇ ਸਰਕਾਰ ਦੇ ਕੰਨ ਫਿਰਦੇ ਆ, ਸਰਕਾਰ ਹਰੇਕ ਗੱਲ ਸੁਣਦੀ ਹੈ, ਪੱਤਾ ਖੜਕਦਾ ਵੀ ਸੁਣਦਾ, ਹਰ ਐਕਸ਼ਨ ਦਾ ਸਰਕਾਰ 'ਤੇ ਅਸਰ ਪੈਂਦਾ, ਸ਼ਾਮ ਤੱਕ ਉਹਦੀ ਰਿਪੋਰਟ ਜਾਂਦੀ ਹੈ। ਇਹ ਆਪਾਂ ਨਹੀਂ ਕਹਿ ਸਕਦੇ, ਦੇਖੋ ਇੱਕ ਸਰਕਾਰ ਕਹਿ ਸਕਦੀ ਹੈ ਵੀ ਅਸੀਂ ਨਹੀਂ ਸੁਣੀ ਗੱਲ, ਸਰਕਾਰ ਇਹ ਆ ਵੀ ਜਦੋਂ ਤੱਕ ਮੰਨਦੀ ਨਹੀਂ ਤਾਂ ਉਹਦੀ ਅਣਸੁਣੀ ਹੁੰਦੀ ਹੈ, ਪਰ ਇਹ ਗੱਲ ਨਹੀਂ, ਦੁਨੀਆ ਦੇਖ ਰਹੀ ਹੈ, ਮੀਡੀਆ ਦੇਖ ਰਿਹਾ, ਰੋਜ਼ ਖਬਰਾਂ ਜਾਂਦੀਆਂ ਨੇ, ਮੋਰਚੇ ਦੀਆਂ ਖਬਰਾਂ ਜਾਂਦੀਆਂ ਨੇ, ਜਿਹੜੀਆਂ ਐਕਟੀਵਿਟੀ ਹੁੰਦੀਆਂ ਨੇ ਪੂਰੇ ਹਿੰਦੁਸਤਾਨ ਦੇ ਸੂਬਿਆਂ ਦੇ ਵਿੱਚ, ਉਹ ਸਾਰੀ ਰਿਪੋਰਟ ਜਾਂਦੀ ਹੈ, ਸਰਕਾਰ 'ਤੇ ਸਾਰੀ ਗੱਲ ਦਾ ਅਸਰ ਪੈਂਦਾ। ਬਲਬੀਰ ਸਿੰਘ ਰਾਜੇਵਾਲ ਦੇ ਪਿਛਲੇ ਦਿਨੀ ਪੋਸਟ ਲੱਗੇ ਕਿ ਮੁੱਖ ਮੰਤਰੀ ਦਾ ਚਿਹਰਾ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ, ਤੁਸੀਂ ਚੋਣਾਂ ਲੜਨ ਦੇ ਹੱਕ ਦੇ ਵਿੱਚੋਂ ਜਾਂ ਰਾਜੇਵਾਲ ਸਾਹਿਬ ਚੋਣਾਂ ਲੜਨ ਦੇ ਹੱਕ 'ਚ ਨੇ, ਤੁਸੀਂ ਸਪੋਰਟ ਕਰੋਗੇ ਜਾਂ ਕਿਵੇਂ? ਦੇਖੋ, ਨਾ ਤਾਂ ਅਸੀਂ ਰਾਜੇਵਾਲ ਦੀ ਸਪੋਰਟ ਕਰੀਏ, ਨਾ ਅਸੀਂ ਕਿਸੇ ਹੋਰ ਦੀ ਸਪੋਰਟ ਕਰੀਏ, ਨਾ ਅਸੀਂ ਚੋਣਾਂ ਲੜਨ ਦੇ ਹੱਕ 'ਚ, ਨਾ ਅਸੀਂ ਲੜਨੀਆਂ ਨੇ, ਨਾ ਪਹਿਲਾਂ ਕਦੇ ਲੜੀਆਂ ਨੇ, ਨਾ ਗਾਹਾਂ ਸਾਡਾ ਲੜਨ ਦਾ ਕੋਈ ਪ੍ਰੋਗਰਾਮ ਹੈ, ਜਿਹਨੇ ਲੜਨੀਆਂ ਨੂੰ ਪੁੱਛ ਲਓ ਭਰਾਵਾ। ਗੁਰਨਾਮ ਚੜੂਨੀ ਵੀ ਪਿਛਲੇ ਦਿਨੀ ਪੰਜਾਬ ਆਏ ਸੀ, ਵਪਾਰੀਆਂ ਦੀ ਇੱਕ ਜਿਹੜੀ ਜਥੇਬੰਦੀ ਬਣੀ ਹੈ ਸਿਆਸਤ ਦੇ ਵਿੱਚ ਆਉਣ ਲਈ, ਉਹ ਪਹਿਲਾਂ ਕਹਿ ਰਹੇ ਸੀ ਕਿ ਚੋਣਾਂ ਲੜਨੀਆਂ ਚਾਹੀਦੀਆਂ, ਪਰ ਪਿਛਲੇ ਦਿਨੀ ਉਹਨਾਂ ਨੇ ਬਿਆਨ ਦਿੱਤਾ ਕਿ ਮੈਂ ਅਜਿਹਾ ਕੋਈ ਬਿਆਨ ਨਹੀਂ ਦਿੱਤਾ ਕਿ ਮੈਂ ਚੋਣਾਂ ਨਾ ਲੜਨੀਆਂ, ਨਾ ਮੈਂ ਪੰਜਾਬ ਦੇ ਵਿੱਚ ਜਾਣਾ। ਦੇਖੋ, ਉਹਦਾ ਹੁਣ ਬਿਆਨ ਦੇ ਤਾ ਵੀ ਮੈਂ ਨਾ ਚੋਣਾਂ ਲੜਨੀਆਂ ਨੇ ਅਤੇ ਨਾ ਮੈਂ ਪੰਜਾਬ 'ਚ ਜਾਣਾ, ਨਾ ਮੈਂ ਕਿਸੇ ਮੁੱਖ ਮੰਤਰੀ ਬਣਨਾ। ਚੰਗੀ ਗੱਲ ਹੈ, ਉਹ ਕੰਮ ਉਹਨਾਂ ਨੇ ਬਣਾਇਆ ਹੋਣਾ, ਉੱਤੀ ਉਹਦੀ ਅਸਤੀਫਾ ਅਸਤਾਫਾ ਦੇ ਤਾ ਉਹਨਾਂ ਨੇ, ਉੱਤੀ ਉੱਥੇ ਨਿਬੇੜਿਆ ਕੰਮ, ਉਹ ਤਾਂ ਇੱਧਰ ਤੱਕ ਨੇ ਆਹ ਬਿਆਨ ਦਿੱਤਾ ਜੋ ਤੁਸੀਂ ਕਿਹਾ, ਉਹਨੇ ਕਿਹਾ ਠੀਕ ਹੈ, ਮੀਟਿੰਗ ਦੇ ਵਿੱਚ ਆ ਕੇ ਵੀ ਕਿਹਾ ਵੀ ਮੈਂ ਕੋਈ ਚੋਣ ਨਹੀਂ ਲੜਨੀ। ਚੜੂਨੀ ਸਾਹਿਬ ਨੇ ਇੱਕ ਬਿਆਨ ਇਹ ਵੀ ਦਿੱਤਾ ਪਿਛਲੇ ਦਿਨੀ ਕਿ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ 32 ਜਥੇਬੰਦੀਆਂ ਪੰਜਾਬ ਦੀਆਂ ਨੇ, ਉਹ ਆਪਣਾ ਹੀ ਫੈਸਲਾ ਸੁਣਾਉਂਦੀਆਂ, ਕਿਸੇ ਦੇ ਹੋਰ ਨਹੀਂ ਸੁਣਦੀਆਂ। ਇਹ ਜਥੇਬੰਦੀਆਂ ਦੇ ਅੰਦਰ ਦੇ ਮਸਲੇ ਨੇ, ਅੰਦਰ ਦੇ ਮਸਲੇ ਤੁਹਾਨੂੰ ਉਨਤਰੀ ਕਰਨੇ ਚਾਹੀਦੇ ਨੇ, ਚੜੂਨੀ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਜੋਗਿੰਦਰ ਸਿੰਘ ਔਰਾਹਾਂ, ਜਿਨ੍ਹਾਂ ਨੇ ਪੰਜਾਬ ਦੇ ਨਾਲ ਜੁੜੇ ਕਿਸਾਨੀ ਦੇ ਨਾਲ ਜੁੜੇ ਅਤੇ ਕੇਂਦਰ ਸਰਕਾਰ ਦੇ ਉੱਤੇ ਉਸ ਹਰ ਮਸਲੇ ਦਾ ਜਿਹੜਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੂੰ ਲੈ ਕੇ ਪੰਜਾਬ ਦੇ ਲੋਕ ਉਹ ਜਾਣਨਾ ਚਾਹੁੰਦੇ ਨੇ ਕਿ ਸਿਆਸਤ ਦੇ ਵਿੱਚ ਕੀ ਹੋਏਗਾ ਅਤੇ ਕਿਸਾਨੀ ਅੰਦੋਲਨ ਦਾ ਕੀ ਬਣੇਗਾ। ਉਮੀਦ ਹੈ ਤੁਹਾਨੂੰ ਇਹ ਰਿਪੋਰਟ ਪਸੰਦ ਆਈ ਹੋਵੇਗੀ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।